You are watching Channel Y. Channel Y, a South Asian Canadian channel. इंडिया ਦੇ ਵਿੱਚ ਸਭ ਤੋਂ ਪਹਿਲਾਂ INS ਵਿਕਰਾਂਤ ਜਿਹਨੂੰ ਕਿ ਕੱਲ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਦੇਸ਼ ਦੇ ਹਵਾਲੇ ਕੀਤਾ। ਅਸੀਂ ਜ਼ਰੂਰ ਜ਼ਿਕਰ ਕਰ ਦਈਏ ਕਿ INS ਵਿਕਰਾਂਤ ਜਿਹੜਾ ਇੰਡੀਆ ਦਾ ਇਹ 에ਅਰਕ੍ਰਾਫਟ ਕੈਰੀਅਰ ਹੈ, ਪੂਰੀ ਤਰ੍ਹਾਂ ਇੰਡੀਆ ਦੇ ਵਿੱਚ ਹੀ ਬਣ ਕੇ ਜਿਹੜਾ ਇਹ ਤਿਆਰ ਹੋਇਆ ਔਰ ਜਿੱਥੇ ਇਸ ਮੌਕੇ ਦੇ ਉੱਤੇ ਜਿਹੜਾ ਇੰਡੀਆ ਦੀ ਨੇਵੀ ਦਾ ਫਲੈਗ ਆ ਉਹਦੇ ਵਿੱਚ ਵੀ ਤਬਦੀਲੀ ਕਰ ਦਿੱਤੀ ਗਈ ਹੈ। ਇੰਡੀਆ ਦਾ ਜਿਹੜਾ ਪੁਰਾਣਾ ਨੇਵਲ ਫਲੈਗ ਸੀਗਾ ਉਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਬ੍ਰਿਟਿਸ਼ ਰੂਲ ਦੇ ਦਰਮਿਆਨ ਦੇ ਕੁਝ ਸਿੰਬਲ ਸੀਗੇ ਉਹ ਮੌਜੂਦ ਸੀਗੇ, ਲੇਕਿਨ ਹੁਣ ਜਿਹੜਾ ਨਵਾਂ ਇੰਡੀਆ ਦਾ ਨੇਵਲ ਫਲੈਗ ਹੈਗਾ ਇਹਦੇ ਵਿੱਚ ਜੋ ਤਬਦੀਲੀਆਂ ਕੀਤੀਆਂ ਗਈਆਂ ਨੇ ਮਹਾਰਾਜਾ ਸ਼ਿਵਾਜੀ ਜਿਹੜੇ ਹੈਗੇ ਨੇ ਉਹਨਾਂ ਦੀ ਵੀ ਕੁਝ ਛਾਪ ਜਿਹੜੀ ਇਸ ਨਵੇਂ ਫਲੈਗ ਦੇ ਉੱਤੇ ਜਿਹੜੀ ਹੈ ਉਹ ਲਗਾਈ ਗਈ ਹੈ। ਦੂਸਰੀ ਤਰਫ ਅਸੀਂ ਜ਼ਰੂਰ ਜ਼ਿਕਰ ਕਰ ਦਈਏ ਕਿ ਜਿਹੜਾ ਇਹ INS ਵਿਕਰਾਂਤ ਹੈਗਾ ਇਹ ਲਗਭਗ 17 ਸਾਲ ਤੱਕ ਇਹਦੇ ਕੰਸਟਰਕਸ਼ਨ ਤੇ ਇਹਦੇ ਟੈਸਟ ਹੁੰਦੇ ਰਹੇ ਨੇ। 17 ਸਾਲ ਬਾਅਦ ਇਹ ਬਣ ਕੇ ਤਿਆਰ ਹੋਇਆ, ਪੂਰੀ ਤਰ੍ਹਾਂ ਇੰਡੀਆ ਨੇ ਇਹਨੂੰ ਤਿਆਰ ਕੀਤਾ ਹੈਗਾ ਔਰ ਜਿੱਥੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਹਿਣਾ ਹੈ ਕਿ ਹੁਣ ਜਿਹੜਾ ਹੈ ਇੰਡੀਆ ਦਾ ਇਹ INS ਵਿਕਰਾਂਤ ਆ ਅਸੀਂ ਜੋ ਇੰਡੀਆ 'ਚ ਤਿਆਰ ਕੀਤਾ ਹੈ, ਇੰਡੀਆ ਉਹਨਾਂ ਕੁਝ ਚੁਣਿੰਦਾ ਕੰਟਰੀ 'ਚ ਬਣ ਗਿਆ ਹੈਗਾ ਕਿ ਜਿਹੜਾ ਕਿ 에ਅਰਕ੍ਰਾਫਟ ਕੈਰੀਅਰ ਜਿਹੜਾ ਹੈ ਉਹ ਸਮੁੰਦਰ ਦੇ ਵਿੱਚ ਪੂਰੀ ਤਰ੍ਹਾਂ ਤਿਆਰ ਕਰਕੇ ਉਤਾਰ ਦਿੱਤਾ ਗਿਆ ਹੈ। ਹਾਲਾਂਕਿ ਇਹਦੇ ਵਿੱਚ ਜਿਹੜੇ 에ਅਰਕ੍ਰਾਫਟ ਨੇ ਤਕਰੀਬਨ 30 에ਅਰਕ੍ਰਾਫਟ ਜਿਹੜੇ ਆ ਉਹ ਕੈਰੀ ਕਰ ਸਕਦਾ ਹੈ ਇਹ 에ਅਰਕ੍ਰਾਫਟ ਕੈਰੀਅਰ ਔਰ ਇਹਦੇ ਵਿੱਚ 1600 ਦੇ ਆਸ-ਪਾਸ ਜਿਹੜੇ ਕਰੂ ਮੈਂਬਰਸ ਨੇ ਉਹ ਅਕੋਮੋਡੇਟ ਕੀਤੇ ਜਾ ਸਕਦੇ ਨੇ। 에ਅਰਕ੍ਰਾਫਟ ਜਿਹੜੇ ਨੇ ਉਹ ਇੰਡੀਆ ਹੋਰ ਜ਼ਿਆਦਾ ਤੈਨਾਤ ਕਰੇਗਾ ਕਿਉਂਕਿ ਫਿਲਹਾਲ ਸਿਰਫ ਰਸ਼ੀਅਨ ਡਿਜ਼ਾਈਨ MiG-29 에ਅਰਕ੍ਰਾਫਟ ਹੀ ਇੱਥੇ ਮੌਜੂਦ ਨੇ। ਸੋ ਨਵੇਂ ਜਿਹੜੇ ਹੋਰ 에ਅਰਕ੍ਰਾਫਟ ਇੱਥੇ ਤੈਨਾਤ ਕੀਤੇ ਜਾਣਗੇ ਉਹ ਬੋਇੰਗ ਔਰ ਫਰਾਂਸ ਦੀ ਡਿਸੌਲਟ ਦੋਨੋਂ ਕੰਪਨੀਆਂ ਇਹਦੇ ਵਿੱਚ ਇਸ ਵੇਲੇ ਇੰਟਰਸਟਿਡ ਨਜ਼ਰ ਆ ਰਹੀਆਂ ਨੇ। ਇੰਡੀਆ ਨੇ ਤਕਰੀਬਨ $12.5 ਬਿਲੀਅਨ ਪਿਛਲੇ 3 ਸਾਲਾਂ ਦੇ ਵਿੱਚ ਖਰਚ ਕੀਤਾ ਹੈਗਾ ਆਰਮਸ ਇੰਪੋਰਟ ਦੇ ਵਿੱਚ, ਲੇਕਿਨ ਰਸ਼ੀਆ ਜੋ ਕਿ ਕੀ ਆਰਮ ਸਪਲਾਇਰ ਹੈ ਇਸ ਸਮੇਂ ਯੂਕਰੇਨ ਦੀ ਜੰਗ ਦੇ ਕਾਰਨ ਉੱਥੋਂ ਕੁਝ ਚੈਲੰਜਸ ਜਿਹੜੇ ਨੇ ਇੰਡੀਆ ਦੇ ਸਾਹਮਣੇ ਜ਼ਰੂਰ ਆ ਰਹੇ ਨੇ। ਇੰਡੀਆ ਨੇ ਤਕਰੀਬਨ 13.5 ਲੱਖ ਤੋਂ 14 ਲੱਖ ਦੇ ਆਸ-ਪਾਸ ਜਿਹੜੀ ਫੌਜ ਹੈਗੀ ਇੰਡੀਆ ਨੇ ਔਰ ਜ਼ਿਆਦਾਤਰ ਬਾਰਡਰਸ ਚਾਈਨਾ ਔਰ ਪਾਕਿਸਤਾਨ ਦੇ ਉੱਤੇ ਹੀ ਤੈਨਾਤ ਹੈਗੀ ਹੈ। ਇੰਡੀਆ ਨੇ ਅਗਲੇ ਜੇ ਕੁਝ ਸਾਲਾਂ ਦੀ ਗੱਲ ਕਰੀਏ ਤੇ ਇੰਡੀਆ ਨੇ ਕਾਫੀ ਸਾਰੀਆਂ ਆਈਟਮਸ ਨੇ ਜਿਹੜੀਆਂ ਨੇ ਉਹ ਰੱਖੀਆਂ ਨੇ ਕਿ ਜਿਹਨਾਂ ਨੂੰ ਇੰਪੋਰਟ ਕਰੇਗਾ। ਜ਼ਿਆਦਾ ਜ਼ੋਰ ਹੈਗਾ ਕਿ ਇੰਡੀਆ ਦੇ ਵਿੱਚ ਹੀ ਜ਼ਿਆਦਾਤਰ ਜਿਹੜੀਆਂ ਡਿਫੈਂਸੀ ਆਈਟਮਸ ਨੇ ਉਹ ਤਿਆਰ ਕੀਤੀਆਂ ਜਾਣ। You are watching Channel Y. Channel Y, a South Asian Canadian channel.